पंजाबी रेडियो यूएसए पेश करता है समाजिक आर्थिक राजनीतिक अते धार्मिक मसलियां ते इक चात नजरिया नजरिया साक्षात आप खुद पैदा हो गई सी इदा दी कुड़ी अच्छा हां तू तो जमदे सार ही है ना बहुत तंग कीता सी नहीं सीगा पर उदो मैं दसदी हुंदी मम्मी तेरी कदी कदे लोकां नूं तां इहो बस सौण नहीं दिंदी मतलब अज भी ओदां दी कल भी ओदां दी बिलकुल बदलदा थोड़ा बंदा कदी नो जी बंदा नहीं बदलदा बंदा ओही रहिंदा वाकई जोगी जी आ जेड़ी गल तुसी कही है ना ए तुहाडे ते 16 आने टुकदी है कल्ला मेरे ते नहीं सारी दुनिया दे उपर तो लो जी अज आपां कुछ गल्लां इदां दीआं प्रोग्राम नजरिए दे विच करांगे ते तुसी साडे नाल प्यार दे नाल मोहब्बत दे नाल इस सफर करना है ते आवाज दी उंगल फड़ के रखनी है चरणजीत जोगी दी क्यों तरमनीक कौर मर जे ला मर जे मेरी कोई फीलिंग्स नहीं अपने आप कातो सर्टिफिकेट चक्की फिर दे तुसी जिदा कंगना रनौत चक्की फिर दे दिलजीत दे लई प्लीज बैठो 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 किसी ने लग रहा है की मैं दिलजीत दोसांझ और तुसी कंगना रनौत खाम खा मेरे मगर पैन वाले खाम खा तिली लाउन वाले ट्वीट करन वाले प्लीज पहला तिलियां लगदी से अजकल ट्वीटा लगदी ने हाँ जी प्लीज बैठो बैठो किन्नो उड़ा रहे हो सारे लोग इधर नु आ रहे हैं क्यों तेनू अगले पुछण तू इदा बोली ते बोली क्यों मुंडे नु अच्छा हाँ अगले मेरे सारे चेते मेरे सज्जन मित्र प्यारे बेली सहेली अगले कहंदे असीं दा इदों एक अंदोलन करना है जन अंदोलन ना तुहाडी ओनी पहुंच जोगी दा सत्कार करो रीमा जी को बाहर करो अच्छा हाँ मैं नहीं कोई गल नहीं आपा कुछ नहीं बस ठीक है रहने दो कोई गल नहीं फिर क्या किसी गरीब दा बच्चा कोई रोटी खांदा थानू की प्रॉब्लम लो जी पंजाबी रेडियो यूएसए ते इस वेले प्रोग्राम तुसी सुन रहे हो जी नजरिया ते गल करदे आ असी कि सचमुच बंदा ना जेकर उनू किते कोई बदलन दी लोड़ पवे ठीक है ना ता ओ अपनी की कहंदे आ लुक बदलदा कदे बाला नू इदा करदा है कदे पग दा स्टाइल इदा करदा है कदे कपड़िया दा स्टाइल इदा करदा है यानी कि बदलदा फिर भी जेकर गल ना बने तो फिर कई बार ओ अपना है ना घर दा पिया समान जेड़ा आ इधर उधर चक के रखदा उनू बदलदा है जी फिर उस तों बाद कई बार अपना घर बदलदा है ठीक है कई बार फिर बंदा घर तो बाद फिर अपना पिंड बदल लैंदा पिंड तो बाद फिर अपना शहर बदल लैंदा शहर बदलने तो बाद फिर कई बार बंदा अपना देश बदल लैंदा भी यानी अमरीका जा गए कनेडा चले गए ए जिहड़े तुसी बयान दे रहे हो ना हां जी ए सब सुनिया जा रहा है रिकॉर्ड हो रहा है आहो ही गल है तुहाडा ना बाहरला कनेक्शन लगदा ओ नहीं कनेक्शन दा सुनदा है बंदा बहुत बदलदा है पर बीमारी पता की है की सारिया चीजा बदलदा पर बंदा अपने आप नु नहीं बदलदा रमनीक कौर ते चरणजीत जोगी दे नाल प्रोग्राम चल रहा जी इस वेले नजरिया ते नजरिया दे विच असीं गल कर रहे हां अज जिस मुद्दे बारे उस मुद्दे ने सारा दा ध्यान अपने वल खिंचया होया कहंदे ने कि मुंह आई गल ना रहंदी है और ए गल जिहड़ी है ना कदे तुहानू पिंडों वी कढ़ा सकदी है बिलकुल जी गल कहंदी कि मैनू मुंहों कढ मैं तैनू पिंडों कढवा दवां ते बहुत सारे लोग जदों बोलदे आ ना ओ तोलदे नहीं हैगे बिलकुल जदों तोलदे उदों घट तोलदे आ ते जदों बोलदे उदों वध बोलदे
ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਹੈ ਨਾ ਆਪਣੇ ਆਪ ਨੂੰ ਚਾਹੁੰਦੇ ਕਿ ਅਸੀਂ ਬੜੇ ਬੇਬਾਕ ਆ, ਪਰ ਉਹਨਾਂ ਦੀ ਬੇਬਾਕੀ ਜਿਹੜੀ ਹੈ ਨਾ ਉਹ ਅਸਲ ਵਿੱਚ ਬੇਬਾਕੀ ਨਹੀਂ ਹੁੰਦੀ, ਬੇਹੂਦਗੀ ਹੁੰਦੀ ਆ। ਔਰ ਐਸਾ ਬੇਹੂਦਾ ਬੋਲਣ ਵਾਲੇ ਲੋਕਾਂ ਨੇ ਬਹੁਤ ਮਾਹੌਲ ਗਰਮ ਰੱਖਿਆ। ਠੀਕ ਹੈ ਜੀ, ਅਸੀਂ ਜੇਕਰ ਗੱਲ ਕਰੀਏ ਕਿਸਾਨੀ ਅੰਦੋਲਨ ਦੀ, ਕਿਸਾਨੀ ਅੰਦੋਲਨ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ ਆ। ਉਹਨਾਂ ਬਿਆਨਾਂ ਦੇ ਵਿੱਚ ਬਹੁਤ ਸਾਰੀਆਂ ਫਿਲਮ ਅਭਿਨੇਤਰੀਆਂ ਵੀ ਹੈ, ਕੁਛ ਕੁ ਮਾਡਲਸ ਵੀ ਹੈਗੀਆਂ ਆ। ਠੀਕ ਹੈ ਨਾ, ਉਧਰ ਜਿਹੜੇ ਕਿ ਅੰਤਰਰਾਸ਼ਟਰੀ ਪੱਧਰ ਦੇ ਹੈਗੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਆ ਉਹਨਾਂ ਨੇ ਵੀ ਆਪੋ ਆਪਣੇ ਬਿਆਨ ਦਾਗੇ ਆ। ਠੀਕ ਹੈ ਨਾ, ਕਾਰਨ ਇਹ ਹੈ ਕਿ ਅਸੀਂ ਜਦੋਂ ਵੀ ਬੋਲਣਾ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਬੋਲ ਰਹੇ ਹਾਂ ਤੇ ਕੀ ਸਾਡੇ ਇਹਨਾਂ ਬੋਲਾਂ ਦਾ ਅਸਰ ਪਏਗਾ ਸਮਾਜ ਦੇ ਉੱਪਰ। ਪਰ ਲੋਕ ਬੋਲਣ ਲੱਗਿਆ ਇਹ ਨਹੀਂ ਸੋਚਦੇ। ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫਤੇ ਦੇ 7 ਦਿਨ ਸੁਣਦੇ ਰਹੋ ਆਪਣਾ ਮਾਨਯੋਗ ਤੇ ਮਨ ਪਾਉਂਦਾ ਰੇਡੀਓ, ਪੰਜਾਬੀ ਰੇਡੀਓ USA। ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫਤੇ ਦੇ 7 ਦਿਨ ਸੁਣਦੇ ਰਹੋ ਆਪਣਾ ਮਾਨਯੋਗ ਤੇ ਮਨ ਪਾਉਂਦਾ ਰੇਡੀਓ, ਪੰਜਾਬੀ ਰੇਡੀਓ USA। ਪੰਜਾਬੀ ਰੇਡੀਓ USA ਦੇ ਪ੍ਰੋਗਰਾਮ ਚੱਲ ਰਿਹਾ ਜੀ ਨਜ਼ਰੀਆ, ਤੇ ਇਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਕਿ ਲੋਕ ਬੋਲਣ ਲੱਗੇ ਆ ਬਿਲਕੁਲ ਨਹੀਂ ਸੋਚਦੇ। ਬਿਲਕੁਲ ਜੀ, ਅੱਜ ਲੋਕ ਫਟਾਫਟ ਜੇਕਰ ਕੋਈ ਵੀ ਬੋਲਦਾ ਆ, ਠੀਕ ਹੈ ਨਾ, ਹੁਣ ਤੂੰ ਮਾੜਾ ਜਿਹਾ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਦੇ ਕੇ ਦੇਖ ਲੈ, ਅਗਲੇ ਨੇ ਕਹਿਣਾ ਇਹ ਤਾਂ ਖਾਲਿਸਤਾਨੀ ਕਨੈਕਸ਼ਨ ਆ, ਹਾਂਜੀ ਇਹ ਤਾਂ ਮਾਓਵਾਦੀ ਆ, ਇਹ ਅਰਾਜਕ ਤੱਤ ਆ, ਇਹ ਚਾਈਨਾ ਦੀ ਚਾਲ ਹੈ ਜੀ। ਹਾਂ, ਮੇਰੀਆਂ ਅੱਖਾਂ ਨਿੱਕੀਆਂ ਦਾ ਮਤਲਬ ਇਹ ਮੈਂ ਚਾਈਨਾ ਦੀ ਚਾਲ ਆ। ਵੈਰੀ ਗੁੱਡ, ਧਿਆਨ ਨਾਲ ਸੁਣੋ ਇਹ ਗੱਲ ਮਾੜਾ ਜੀ, ਕੀ ਕਿਹਾ ਦੁਆਰਾ ਕਿਉਂ? ਮੇਰੀਆਂ ਅੱਖਾਂ ਛੋਟੀਆਂ ਨੇ ਤਾਂ ਮੈਂ ਵੀ ਚਾਈਨਾ ਦੀ ਚਾਲ। ਹਾਂ, ਇਹ ਵਹਾਂ ਚ ਰਹਿੰਦੀ ਹੋਈ ਨਿੱਕੀ ਹੁੰਦੀ, ਉੱਥੇ ਇਹਨੂੰ ਅਸਰ ਇਹ ਹੋਇਆ ਤੇ ਜਦੋਂ ਆਪਣਾ ਹੋਇਆ ਸੀ ਕੀ ਭਲਾ ਕਰੋਨਾ, ਉਦੋਂ ਵੀ ਉੱਥੋਂ ਆਈ ਸੀਗੀ ਤੇ ਅਮਰੀਕਾ ਦੇ ਵਿੱਚ ਜਿਹੜਾ ਕਰੋਨਾ ਫੈਲਿਆ ਨਾ, ਦੱਸੋ ਫਿਰ ਆਪਣੇ ਮੂੰਹ ਉਹਦੀ ਜੜ ਲੱਭ ਲਈ, ਅਸੀਂ ਇਹ ਕਹਿਣਾ ਚਾਹੋਗੇ? ਹਾਂ, ਮੇਰੇ ਨਾਲ ਬੈਠੀ। ਨਹੀਂ ਚਲੋ ਖੈਰ, ਇਹ ਮਜ਼ਾਕ ਦੇ ਨਾਲ ਮਜ਼ਾਕ ਰਿਹਾ, ਪਰ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਸੱਚੀ ਮੁੱਚੀ ਲੋਕ ਬੋਲਣ ਲੱਗੇ ਆ ਨਾ ਦੇਖਦੇ ਨੇ, ਨਹੀਂ ਦੇਖਦੇ, ਜਿੱਦਾਂ ਹੁਣ ਮੈਂ ਐਵੇਂ ਖਾਮਖਾ ਬੋਲਣ ਲੱਗ ਪਿਆ, ਜੇਕਰ ਕਿਸੇ ਨੇ ਵੀ ਕੋਈ ਬਿਆਨ ਕੀਤਾ ਤਾਂ ਉਸ ਬਿਆਨ ਨੂੰ ਗਲਤ, ਯਾਰ ਬਿਆਨ ਨੂੰ ਕੱਟਣ ਦੇ ਲਈ ਤੁਹਾਡੇ ਕੋਲ ਇੱਕ ਠੋਸ ਗੱਲ ਹੋਣੀ ਚਾਹੀਦੀ। ਅੱਛਾ, ਠੋਸ ਗੱਲ ਇਹਨਾਂ ਕੋਲ ਕਿਸੇ ਕੋਲ ਨਹੀਂ ਹੁੰਦੀ, ਇਹਨਾਂ ਦੇ ਨਾਲ ਤੁਸੀਂ ਫੇਸਬੁੱਕ ਤੇ ਬਹਿਸ ਲਓ, ਟਵਿੱਟਰ ਤੇ ਬਹਿਸ ਲਓ, ਇਹਨਾਂ ਦੇ ਕੋਲ ਕੋਈ ਤੱਥ ਨਹੀਂ ਹੈ, ਬਿਲਕੁਲ ਬਸ ਐਵੇਂ ਖਾਮ ਖਾ ਦੀ ਜੈ ਜੈਕਾਰ ਹੈ, ਔਰ ਇਹਨਾਂ ਨੇ ਤੁਹਾਨੂੰ ਗਲਤ ਸਾਬਤ ਕਰਨਾ ਹੀ ਕਰਨਾ। ਗਾਣੇ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਪੰਜਾਬੀ ਰੇਡੀਓ USA ਟਿਊਨ ਕੀਤਾ ਤੁਸੀਂ ਰਮਨੀਤ ਕੌਰ ਤੇ ਚਰਨਜੀਤ ਜੋਗੀ ਤੁਹਾਡੇ ਨਾਲ। ਰਿਹਾਨਾ ਗਾਣਾ ਰੀ ਲੈ ਕੇ ਆਉਂਦਾ ਜਦੋਂ ਰਿਹਾਨਾ ਨੇ ਟਵੀਟ ਕੀਤਾ ਦਿਲਜੀਤ ਦੁਸਾਂਝ ਦੀ, ਉਸ ਤੋਂ ਬਾਅਦ ਹੀ ਅਭਿਨੇਤਰੀ ਜੀ ਉਹਨਾਂ ਦੇ ਬਿਲਕੁਲ ਪਿੱਛੇ ਪੈ ਜਾਂਦੇ ਨੇ, ਖਾਮ ਖਾ ਰਿਹਾਨਾ ਨੂੰ ਵੀ ਖਾਲਿਸਤਾਨ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਜੀ। ਉਹਦਾ ਕਨੈਕਸ਼ਨ ਵੀ ਪਾਕਿਸਤਾਨ ਨਾਲ ਜੋੜਨ ਦੇ, ਕਦੇ ਚੀਨ ਨਾਲ ਜੋੜਨ ਦੇ। ਔਰ ਸਭ ਤੋਂ ਵੱਡੀ ਗੱਲ ਆ ਕਿ ਉਹ ਕਹਿੰਦੇ ਕਿ ਰਿਹਾਨਾ ਦੇ ਗਾਣੇ ਨਾ ਸੁਣੋ, ਰਿਹਾਨਾ ਦਾ ਬਾਈਕਾਟ ਕਰ ਦਿਓ, ਰਿਹਾਨਾ ਨੂੰ ਸੁਣੋ ਨਾ। ਮਾਮਾ ਰਿਹਾਨਾ ਜਿਹੜੀ ਹੈਗੀ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਉਹ ਰਹਿੰਦੀ ਹੈਗੀ ਆ ਕਿਤੇ ਪੱਦੀ ਜਗੀਰ ਦੇ ਵਿੱਚ, ਵੀ ਉਹਨੇ ਲਿਸ਼ਕਾਰੇ ਤੇ ਗਾਣਾ ਗਾਉਣਾ ਆ, ਹੈ ਵੀ ਉਹਨੇ ਕੱਚ ਦੀਆਂ ਮੁੰਦਰਾਂ ਦੇ ਵਿੱਚ ਆ ਜਾਣਾ ਆ, ਵੀ ਉਹਨੇ ਕਿਤੇ ਹੋਰ ਆਪਣਾ ਕੋਈ ਪ੍ਰੋਗਰਾਮ ਪੇਸ਼ ਕੀਤਾ ਹੈਗਾ ਵੀ ਦੂਰਦਰਸ਼ਨ ਦੇ ਉੱਪਰ, ਹੈ ਨਾ, ਵੀ ਉੱਥੇ ਉਹ ਗਾਉਂਦੀ ਫਿਰਦੀ ਆ, ਅਖਾੜਾ ਲਾਉਣਾ ਉਹਨੇ, ਕਿਤੇ ਅਖਾੜਾ ਲਾਉਣਾ ਉਹਨੇ, ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਉਹਨੇ ਆਉਣਾ ਆ। ਸਮਝ ਨਹੀਂ ਆਉਂਦੀ ਲੋਕਾਂ ਦੀ ਸੋਚ ਦੀ, ਯਾਰ ਤੁਸੀਂ ਕਿੱਥੇ ਤੁਰੇ ਫਿਰਦੇ ਹੋ ਇੰਟਰਨੈਸ਼ਨਲ ਲੈਵਲ ਦੀ ਇੱਕ ਸਟਾਰ ਨੂੰ ਤੁਸੀਂ। ਅੱਛਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਔਰਤ ਹੋਣ ਦਾ ਰੁਤਬਾ ਹੀ ਨਹੀਂ ਰੱਖ ਸਕਦੇ ਜੇ ਦੂਸਰੀ ਇੰਟਰਨੈਸ਼ਨਲ ਸਟਾਰ ਨੂੰ ਤੁਸੀਂ ਪੌਰਨ ਸਟਾਰ ਕਹਿ ਰਹੇ ਹੋ, ਤੁਸੀਂ ਕਿਵੇਂ ਕਿਸੇ ਦੇ ਉੱਪਰ ਕਿਸੇ ਦੀ ਸ਼ਖਸੀਅਤ ਦੇ ਉੱਪਰ ਇਲਜ਼ਾਮ ਲਾ ਸਕਦੇ ਹੋ? ਉਹ ਵੀ ਦੇਖੋ, ਅੱਜ ਤੱਕ ਤੁਸੀਂ ਉਹਨੂੰ ਪੌਰਨ ਸਟਾਰ ਨਹੀਂ ਸੀ ਕਿਹਾ, ਅੱਜ ਤੱਕ ਤੁਸੀਂ ਉਹਨੂੰ ਕਦੇ ਖਾਲਿਸਤਾਨੀ ਨਹੀਂ ਸੀ ਕਿਹਾ। ਇਮੀਡੀਏਟਲੀ ਜੇ ਉਹਨੂੰ ਹਾਂ ਲੱਗੀ, ਉਹਦੇ ਦਿਲ ਚ ਦਰਦ ਜਾਗਿਆ, ਉਹਨੇ ਇੱਕ ਟਵੀਟ ਕਰ ਵੀ ਦਿੱਤਾ, ਉਸ ਤੋਂ ਬਾਅਦ ਤੁਸੀਂ ਉਹਨੂੰ ਖਾਮ ਖਾ ਸਰਟੀਫਿਕੇਟ ਵੰਡਣੇ ਸ਼ੁਰੂ ਕਰ ਦਿੱਤੇ। ਨਾਲੇ ਦੇਖੋ ਗੱਲ ਇਹ ਹੈ ਕਿ ਹੋ ਸਕਦਾ ਹੈ, ਮੈਂ ਇਹ ਗੱਲ ਪੱਕੇ ਦਾਅਵੇ ਨਾਲ ਕਹਿਣਾ ਕਿ ਰਿਹਾਨਾ ਦਾ ਇਹਨਾਂ ਦੇ ਟਵੀਟਾਂ ਦੇ ਉੱਪਰ ਬਹੁਤਾ ਕੋਈ ਸੋਚ ਵਿਚਾਰ ਵੀ ਨਾ ਰੱਖਦੀ ਹੋਵੇ, ਨਾ ਕਦੇ ਇਹਨਾਂ ਨੂੰ ਫਾਲੋ ਕੀਤਾ ਹੋਵੇ, ਨਾ ਕਦੇ ਉਹਨੇ ਕਦੀ ਇਹਨਾਂ ਨੂੰ ਦੇਖਿਆ ਦੁਖਿਆ ਵੀ ਹੋਵੇ, ਨਾ ਪਤਾ ਵੀ ਨਾ ਹੋਵੇ ਵੀ ਇਹਨਾਂ ਨੂੰ ਕੌਣ ਹੈਗੇ ਕੌਣ ਨਹੀਂ। ਇਹ ਜਿਹੜੇ ਵਿਚਾਰ ਨੇ ਇਹ ਦੱਸ ਰਹੇ ਨੇ
ਇਹਨਾਂ ਲੀਡਰਾਂ ਦੀ ਆਪ ਦੀ ਮਾਨਸਿਕਤਾ ਜਿਹੜੀ ਹੈ ਨਾ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ। ਦੇਖੋ ਰਿਹਾਨਾ ਦਾ ਨਾਮ ਜਿਹੜਾ ਅੱਜ ਬੱਚਾ ਬੱਚਾ ਲੈ ਰਿਹਾ, ਠੀਕ ਹੈ ਨਾ, ਸਾਰੀਆਂ ਚੀਜ਼ਾਂ ਹੋ ਰਹੀਆਂ, ਪਰ ਇਹ ਲੀਡਰਾਂ ਦੀ ਮਾਨਸਿਕਤਾ ਜਿਹੜੀ ਸਾਹਮਣੇ ਆ ਰਹੀ ਹੈ ਨਾ ਉਹ ਮਾੜੀ ਚੀਜ਼ ਆ। ਇਹ ਉਹੀ ਲੋਕ ਨੇ ਕਿ ਜਿਹੜੇ ਪਿੰਡ ਬਦਲਣਗੇ, ਸ਼ਹਿਰ ਬਦਲਣਗੇ, ਪਰ ਆਪਣੇ ਆਪ ਨੂੰ ਨਹੀਂ ਬਦਲਣਗੇ। ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ USA, ਪੰਜਾਬੀਆਂ ਦੀ ਆਪਣੀ ਆਵਾਜ਼। ਪੰਜਾਬੀ ਰੇਡੀਓ USA ਤੁਸੀਂ ਸੁਣ ਰਹੇ ਹੋ ਤੇ ਇਸ ਵੇਲੇ ਅਸੀਂ ਪ੍ਰੋਗਰਾਮ ਨਜ਼ਰੀਆ ਕਰ ਰਹੇ ਹਾਂ ਤੇ ਗੱਲ ਕਰ ਰਹੇ ਹਾਂ ਉਹਨਾਂ ਚੀਜ਼ਾਂ ਦੀ ਕਿ ਜਿਹੜੀਆਂ ਚੀਜ਼ਾਂ ਸਾਡੇ ਸਾਹਮਣੇ ਆ ਰਹੀਆਂ ਨੇ, ਬਿਆਨਬਾਜ਼ੀ ਹੋ ਰਹੀ ਹੈ ਲਗਾਤਾਰ। ਦੇਖੋ ਜਿਹੜਾ ਜਿਹੜਾ ਬੰਦਾ ਵੀ ਬਿਆਨ ਦਿੰਦਾ ਜੀ, ਗ੍ਰੇਟਾ ਥਨਬਰਗ ਨੇ ਇੱਕ ਆਪਣਾ ਟਵੀਟ ਕੀਤਾ, ਉਸ ਬੱਚੀ ਦੇ ਉੱਪਰ ਕਿੱਦਾਂ ਇਹਨਾਂ ਨੇ ਕੀ ਕਹਿੰਦੇ FIR ਦਰਜ ਕਰਵਾਤੀ, ਔਰ ਮੁੜ ਕੇ ਕਹਿੰਦੇ ਕਿ ਅਸੀਂ ਬਾਈ ਨੇਮ ਨਹੀਂ ਕੀਤਾ, ਇਹ ਤੇ ਅਸੀਂ ਟੂਲ ਕਿੱਟ ਦੇ ਉੱਪਰ ਕੀਤਾ ਹੈਗਾ ਪਰਚਾ। ਯਾਰ ਤੁਸੀਂ ਕਿਉਂ ਇਸ ਤਰ੍ਹਾਂ ਦੀ ਗੱਲ ਕਰਦੇ ਹੋ? ਕਹਿੰਦੇ ਟੂਲ ਕਿੱਟ ਤੋਂ ਬੜੇ ਵੱਡੇ ਵੱਡੇ ਖੁਲਾਸੇ ਹੋਏ ਨੇ। ਹਾਂ, ਜਦੋਂ ਤੇ ਕੋਈ ਸ਼ਡਿਅੰਤਰ ਹੁੰਦਾ ਹੈ, ਜਦੋਂ WhatsApp ਤੋਂ ਤੁਹਾਡੇ ਚਹੇਤੇ ਜਿਹੜੇ ਸੰਵਾਦਦਾਤਾ ਨੇ, ਚਹੇਤੇ ਜਰਨਲਿਸਟ ਨੇ, ਉਹਨਾਂ ਦੀ ਚੈਟ ਲੀਕ ਹੁੰਦੀ ਹੈ, ਉਹਨੂੰ ਤੁਸੀਂ ਬੜੇ ਸਮਾਰਟਲੀ ਦੱਬ ਲੈਂਦੇ ਹੋ, ਟੂਲ ਕਿੱਟ ਵਾਲੇ ਤੁਹਾਡੇ ਕੋਲ ਮੁੱਦੇ ਉਛਲ ਜਾਂਦੇ ਨੇ। ਬਸ ਆਹੀ ਤਾਂ ਗੱਲ ਹੈ ਜੀ। ਦੇਖੋ ਹੁਣ ਇੱਥੇ ਅਮਰੀਕਾ ਦੀ ਮੇਅਰ ਉਹਨਾਂ ਨੇ ਵੀ ਇੱਕ ਜਿਹੜਾ ਮੈਸੇਜ ਦਿੱਤਾ, ਇੱਕ ਵੀਡੀਓ ਸੰਦੇਸ਼ ਦਿੱਤਾ, ਜੇਕਰ ਤੁਸੀਂ ਕਹੋ ਤੇ ਆਪਾਂ ਉਹ ਸੰਦੇਸ਼ ਸੁਣਾ ਦਈਏ ਜੀ। ਹੈਲੋ ਫਾਰਮਰਸ ਇਨ ਇੰਡੀਆ, ਮਾਈ ਨੇਮ ਇਜ਼ ਕੇਰਨ ਗੋ, I am the mayor of the city of Bakersfield, located in the state of California in the United States. I was born in India. As a daughter of India, I am very concerned about the farmers in my home country. Farmers in India, I stand in solidarity with you. Bakersfield is a farming community. We understand how valuable farmers are. Farmers, you are our undatas. You feed the world. I urge the Indian government to let farmers peacefully protest, and I urge the Indian government to repeal unjust farming laws. Kisan Ekta Zindabad. Kisan Ekta Zindabad. Dekho, jekar gal e ਵਿਦੇਸ਼ੀਆਂ ਨੂੰ ਸਾਡਿਆਂ ਨੂੰ ਪਤਾ ਹੈ, ਅਮਰੀਕਾ ਵਿੱਚ ਵਸਣ ਵਾਲਿਆਂ ਨੂੰ ਪਤਾ ਹੈ ਜੀ, ਤਾਂ ਫਿਰ ਸਾਡੇ ਵਾਲਿਆਂ ਦੇ ਦਿਮਾਗ ਦੇ ਵਿੱਚ ਕਿਹੜਾ ਐਸਾ ਪੁਰਜ਼ਾ ਫਿੱਟ ਕਰ ਦਿੱਤਾ ਕਿ ਉਹਨਾਂ ਨੂੰ ਨਹੀਂ ਸਮਝ ਆ ਰਹੀ? ਦੇਖੋ ਉਹ ਜੇ ਮੇਅਰ ਸਾਹਿਬਾ ਇਹ ਗੱਲ ਕਹਿ ਸਕਦੇ ਆ ਤੇ ਸਾਡੇ ਵਾਲੇ ਜਿਹੜੇ ਆ ਇਹ ਆਪਣੇ ਆਪ ਨੂੰ ਕਹਿੰਦੇ ਬਹੁਤ ਸੂਝਵਾਨ ਲੀਡਰ ਆ, ਯਾਰ ਤੁਸੀਂ ਵੀ ਸੁਣ ਲਓ ਨਾ, ਸਾਰਿਆਂ ਨੂੰ ਖਾਲਿਸਤਾਨੀ ਬਣਾਈ ਜਾਓ। ਅੱਛਾ ਜੋਗੀ ਜੀ, ਇੱਕ ਹੋਰ ਕੁਆਲਿਟੀ ਆ, ਉਹ ਇਹ ਕੁਆਲਿਟੀ ਆ ਵੀ ਜੇ ਤੁਸੀਂ ਕਿਸੇ ਨੂੰ ਸਰਟੀਫਿਕੇਟ ਦੇ ਵੀ ਦਿੰਦੇ ਹੋ, ਜਿੱਦਾਂ ਅਗਲਾ ਤੁਹਾਨੂੰ ਮਜ਼ਾਕ ਦੇ ਨਾਲ ਕਹਿੰਦੇ ਤੂੰ ਐਵੇਂ ਸਰਟੀਫਿਕੇਟ ਚੱਕੀ ਫਿਰਦੀ ਆ, ਹੈਨਾ, ਉਸ ਤੋਂ ਬਾਅਦ ਅਗਲੀ ਮੀਡੀਆ ਦੇ ਵਿੱਚ ਆਉਂਦੀ ਹੈ ਤੇ ਇਹ ਗੱਲ ਕਹਿੰਦੀ ਹੈ, ਦੇਖਿਆ ਮੈਨੂੰ ਤੇ ਪਤਾ ਹੀ ਸੀ, ਇਹਦੇ ਕੋਲ ਤੇ ਪ੍ਰੂਫ ਹੀ ਹੈ ਨਹੀਂ। ਸਿੰਪਲ ਜੀ ਗੱਲ ਇਹ ਹੈ ਕਿ ਅਗਲਾ ਬੰਦਾ ਆਪਣਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦਾ ਤੁਹਾਡੇ ਨਾਲ ਬਹਿਸ ਬਸਈਏ ਚ ਪੈ ਕੇ ਜੀ, ਤੁਸੀਂ ਉਸ ਬਹਿਸ ਬਸਈਏ ਤੋਂ ਬਚਣ ਵਾਲੇ ਬੰਦੇ ਨੂੰ ਜਿਹੜਾ ਆਪਣੀ એનર્ਜੀ ਸਹੀ ਜਗ੍ਹਾ ਤੇ ਲਾਉਣਾ ਚਾਹੁੰਦਾ, ਵੇਸਟ ਨਹੀਂ ਕਰਨਾ ਚਾਹੁੰਦਾ, ਤੁਸੀਂ ਉਹਨੂੰ ਇਹ ਗੱਲ ਕਹਿ ਦਿੰਦੇ ਹੋ, ਦੇਖਿਆ ਇਹ ਤੇ ਹੈ ਹੀ ਹੈ, ਜੋ ਮੈਂ ਕਹਿੰਦੀ ਸੀ ਉਹ ਹੈ ਹੀ ਹੈ। ਬਿਲਕੁਲ ਜੀ, ਦੇਖੋ ਇੱਥੇ ਇਹ ਗੱਲ ਕੱਲੀ ਇਹ ਗ੍ਰੇਟਾ ਥਨਬਰਗ ਦੀ ਜਾਂ ਰਿਹਾਨਾ ਦੀ ਜਾਂ ਇੱਕ ਦਿਲਜੀਤ ਦੀ ਨਹੀਂ, ਜਾਂ ਇੱਕ ਰਗਵੀ ਦਾ ਪਲੇਅਰ ਹੈਗਾ ਜਿਹਨੇ $10,000 ਦਾਨ ਕੀਤੇ ਆ। ਗੱਲ ਇੱਥੇ ਕਿ ਹੁਣ ਸਾਰੇ ਸਮਝ ਗਏ ਨੇ, ਇੱਕ ਪੰਡਿਤ ਜੀ ਆ ਉਹਨਾਂ ਨੇ ਆਪਣਾ ਇੱਕ ਬਹੁਤ ਵਧੀਆ ਜਿਹੜਾ ਇੱਕ ਸੁਨੇਹਾ ਦਿੱਤਾ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਦੇਖੋ ਇਹ ਭਗਵਾਨ ਦਾ ਨਾਮ, ਇਹ ਧਰਮ ਦਾ ਨਾਮ ਵੋਟਾਂ ਲਈ ਵਰਤਦੇ ਆ, ਲੋਕਾਂ ਨੂੰ ਤੋੜਨ ਲਈ ਵਰਤਦੇ ਆ। ਧਰਮ ਤੇ ਲੋਕਾਂ ਨੂੰ ਜੋੜਨ ਵਾਸਤੇ ਹੁੰਦਾ, ਤੋੜਨ ਵਾਸਤੇ ਥੋੜਾ ਹੁੰਦਾ, ਪਰ ਇਹ ਲੋਕਾਂ ਨੇ ਹਮੇਸ਼ਾ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਲਈ ਭਗਵਾਨ ਦਾ ਨਾਮ ਲਿਆ। ਇਸੇ ਹੀ ਚਿੰਤਾ ਨੂੰ ਲੈ ਕੇ ਇੱਕ ਪੰਡਿਤ ਜੀ ਹੈ, ਉਹ ਆਪਣਾ ਸੁਨੇਹਾ ਸਾਂਝਾ ਕਰਨਗੇ। ਰਾਮ ਕਾ ਨਾਮ ਕੇਵਲ ਚੁਣਾਵ ਮੇ ਲੈਣਾ ਚਾਹੀਏ? ਕਿਆ ਰਾਮ ਕਾ ਨਾਮ ਚੁਣਾਵ ਕੇ ਲਈ ਬਣਾ ਹੁਆ ਹੈ? ਰਾਮ ਕਾ ਨਾਮ ਅਗਰ ਲੈਣਾ ਹੈ ਤੋ ਦਰਵਾਜ਼ੇ ਪਰ ਜੈਸੇ ਹੀ ਪਹਿਲੀ ਫਰਿਆਦ ਹੋ ਉਸਕੋ ਸੁਣਨਾ ਹੋਗਾ। 70 ਦਿਨ ਸੇ ਕਿਸਾਨ ਬੈਠੇ ਹੋਏ ਹੈ ਠੰਡ ਮੇ, ਠਿਠੁਰ ਰਹੇ ਹੈ, ਪੂਰਾ ਠੰਡੀ ਕਾ ਹਾੜ ਕਪਾਨੇ ਵਾਲੀ ਠੰਡੀ ਕਾ ਮੌਸਮ ਨਿਕਲ ਕਰਕੇ ਚਲਾ ਗਿਆ। ਸਰਕਾਰ ਉਨਕੀ ਬਾਤ ਨਹੀਂ ਸੁਣਤੀ ਹੈ ਔਰ ਰਾਮ ਕਾ ਨਾਮ ਲੇਤੀ ਹੈ। ਰਾਮ ਕਾ ਨਾਮ ਲੈਣੇ ਕਾ ਹੱਕ ਕਹਾਂ ਹੈ ਇਨ ਲੋਗੋ ਕੋ ਜੋ ਲੋਕ ਜੈ ਸ਼੍ਰੀ ਰਾਮ ਕਾ ਨਾਰਾ ਲਗਾ ਰਹੇ ਹੈ। ਜੈ ਸ਼੍ਰੀ ਰਾਮ ਕਾ ਨਾਰਾ ਲਗਾਨੇ ਕਾ ਹੱਕ ਉਸਕੋ ਹੈ ਜੋ ਪਹਿਲੀ ਫਰਿਆਦ ਪਰ ਮਹਲ ਸੇ ਬਾਹਰ ਆ ਕਰਕੇ ਸੜਕ ਪਰ ਸੁਣਵਾਈ ਕਰੇ। ਕੁੱਤਾ ਵੀ ਰਾਮ ਕੇ ਦਰਬਾਰ ਮੇ ਗਿਆ ਸ਼ਿਕਾਇਤ ਕਰਨੇ ਕੇ ਲੀਏ, ਕੁੱਤੇ ਕੀ ਬਾਤ ਕੋ ਸੁਣਨੇ ਕੇ ਲੀਏ ਰਾਮ ਮਹਲ ਸੇ ਬਾਹਰ ਨਿਕਲ ਕਰਕੇ ਆਏ, ਕਿਉਂਕਿ ਜਬ ਉਹਨੇ ਕੁੱਤੇ ਕੋ ਬੁਲਾਇਆ ਕਿ ਆਓ ਹਮਾਰੀ ਬਾਤ ਕਹੋ, ਆਪਣੀ ਬਾਤ ਕਹੋ ਹਮਾਰੇ ਦਰਬਾਰ ਮੇ। ਕੁੱਤੇ ਨੇ ਕਹਾ ਮੈਂ ਕੁੱਤਾ ਹੂੰ, ਮੈਂ ਰਾਮ ਕੇ ਦਰਬਾਰ ਮੇ ਨਹੀਂ ਜਾ ਸਕਤਾ, ਅਗਰ ਰਾਮ ਕੋ ਮੇਰੀ ਸ਼ਿਕਾਇਤ ਸੁਣਨਾ ਹੈ ਤੋ ਉਨਕੋ ਯਹਾਂ ਪਰ ਆਨਾ ਚਾਹੀਏ। ਰਾਮ ਜੀ ਦਰ ਮਹਲ ਸੇ ਨਿਕਲ ਕਰਕੇ ਕੁੱਤੇ ਕੇ ਪਾਸ ਗਏ ਥੇ, ਉਸ ਰਾਮ ਕਾ ਨਾਮ ਆਪ ਲੈਣੇ ਕੇ ਅਧਿਕਾਰੀ ਹੋ। ਲੱਖੋਂ ਕਿਸਾਨ
मर रहे हैं, उनकी क्या हालत है, और आपने उनके लिए लोहे की कीले सड़कों में धसा करके रखी हुई हैं, और आप जय श्री राम का नारा लगा रहे हो। थू है ऐसे मुंह पर जो राम के नाम को राजनीति के लिए इस्तेमाल कर रहा है। चाहे नरेंद्र मोदी हो चाहे अमित शाह हो, दोनों एक ही कैटेगरी के हैं, दोनों राम के नाम का इस्तेमाल कर रहे हैं। हर चार दी सवेर तो तलदीर रात ताई, साल दे 365 ते हफ्ते दे 70 दिन, सुनदे रहो अपना मान जोग ते मन पौंदा रेडियो, पंजाबी रेडियो यूएसए। तुसी सुन रहे हो पंजाबी रेडियो यूएसए, पंजाबियों दी अपनी आवाज। ਤੁਸੀਂ ਸੁਣ ਰਹੇ ਜੀ ਪੰਜਾਬੀ ਰੇਡੀਓ ਯੂਐਸਏ, ਰਮਨੀਕ ਕੌਰ ਤੇ ਚਰਨਜੀਤ ਜੋਗੀ ਤੁਹਾਡੇ ਨਾਲ ਨੇ। ਪ੍ਰੋਗਰਾਮ ਚੱਲ ਰਿਹਾ ਜੀ ਨਜ਼ਰੀਆ। ਅੱਜ ਜਿਹੜਾ ਮੁੱਦਾ ਅਸੀਂ ਤੁਹਾਡੇ ਅੱਗੇ ਲੈ ਕੇ ਆਏ ਆ, ਉਹ ਮੁੱਦਾ ਇਹੀ ਹੈ ਕਿ ਜੇ ਕੱਲਾ ਕੱਲਾ ਸਹੀ ਸਹੀ ਬੰਦਾ, ਕਿਉਂਕਿ ਦੇਖਿਆ ਜਾਵੇ ਤੇ ਜਿਹੜਾ ਸਹੀ ਬੰਦਾ ਜਿਹਨੂੰ ਇਸ ਮਾਮਲੇ ਦਾ ਦਰਦ ਹੈ, ਜਿਹੜਾ ਅਸਲੀਅਤ ਨੂੰ ਸਮਝਦਾ, ਜਿਹੜਾ ਅੱਖਾਂ ਤੇ ਅੰਨੀ ਭਗਤੀ ਦੀ ਪੱਟੀ ਨਹੀਂ ਬਣਦਾ, ਉਹ ਬੰਦਾ ਇਸ ਮਾਮਲੇ ਦਾ ਸਮਰਥਨ ਕਰਦਾ, ਤੇ ਉਹ ਕੱਲਾ ਕੱਲਾ ਬੰਦਾ ਜਾਂ ਤਾਂ ਖਾਲਿਸਤਾਨੀ ਜੀ, ਜਾਂ ਉਹ ਵਿਰੋਧੀ ਤਾਕਤ ਹੈ ਜੀ, ਜਾਂ ਉਹ ਚੀਨ ਦੀ ਸਾਜ਼ਿਸ਼ ਹੈ, ਉਹ ਇੰਡੀਆ ਦਾ ਬੰਦਾ ਹੈ ਹੀ ਨਹੀਂ, ਇਹਨਾਂ ਦੇ ਕੋਲ ਸਰਟੀਫਿਕੇਟ ਹੈਗਾ। ਯਾਨੀ ਕਿ ਹੁਣ ਸਾਨੂੰ ਸਾਰਿਆਂ ਨੂੰ ਆਪਣੇ ਇੰਡੀਅਨ ਜਿਹੜੇ ਇੰਡੀਆ ਦੇ ਵਿੱਚ ਰਹਿ ਰਹੇ ਨੇ ਉਹਨਾਂ ਸਾਰਿਆਂ ਨੂੰ ਆਪੋ ਆਪਣੇ ਸਰਟੀਫਿਕੇਟ ਵੀ ਚੈੱਕ ਕਰਨੇ ਪੈਣਗੇ ਵੀ ਸੱਚੀ ਮੁੱਚੀ ਅਸੀਂ ਇੰਡੀਆ ਦੇ ਹਾਂ ਕਿਤੋਂ ਹੋਰ ਆਏ ਹਾਂ। ਦੇਖੋ ਇਹ ਜਿਹੜੇ ਬੰਦੇ ਆ ਨਾ, ਅਸੀਂ ਨੀ ਚਾਹੁੰਦੇ ਕਿ ਤੁਸੀਂ ਫਲਾਣੀ ਪਾਰਟੀ ਨਾਲ ਜੋੜੋ, ਧਮਕਾਣੀ ਪਾਰਟੀ ਨਾਲ ਜੋੜੋ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ, ਨਾ ਸਾਡੀ ਕੋਈ ਪਾਰਟੀ ਨਾ ਸਾਡੀ ਕੋਈ ਧਿਰ। ਅਸੀਂ ਤਾਂ ਗੱਲ ਇਹ ਕਰਦੇ ਕਿ ਜੇ ਸਾਰੇ ਲੋਕ ਕਹਿ ਰਹੇ ਨੇ, ਹੁਣ ਮੈਂ ਤੈਨੂੰ ਕਹਿਣਾ ਕਿ ਰਮਣੀਕ ਕੌਰ, ਮੈਨੂੰ ਮੱਕੀ ਦੀ ਰੋਟੀ ਨਹੀਂ ਚੰਗੀ ਲੱਗਦੀ, ਜਾਂ ਮੈਨੂੰ ਆ ਮੂੰਗਫਲੀ ਦੀਆਂ ਗਿਰੀਆਂ ਨਹੀਂ ਚੰਗੀਆਂ ਲੱਗਦੀਆਂ, ਕਿਉਂਕਿ ਇਹ ਅਸੀਂ ਅਮੀਰ ਲੋਕ ਅਸੀਂ ਬਦਾਮ ਖਾਂਦੇ ਹਾਂ ਨਹੀਂ, ਤੇ ਤੂੰ ਲਿਆ ਕੇ ਮੇਰੇ ਬਦਾਮਾਂ ਦੀਆਂ ਗਿਰੀਆਂ ਦੀ ਜਗ੍ਹਾ ਤੂੰ ਮੇਰੇ ਮੂੰਗਫਲੀ ਦੀਆਂ ਗਿਰੀਆਂ ਦੀ ਇੱਕ ਬੋਰੀ ਸਟਾ ਦੇ, ਤੇ ਕੁੱਟ ਖਾਣ ਵਾਲੇ ਕੰਮ ਇਹਦੇ ਨੇ। ਅੱਛਾ ਨਹੀਂ, ਵੈਸੇ ਉਦਾਂ ਗੱਲ ਕਰਦੇ ਹਾਂ, ਜੇ ਮੈਨੂੰ ਐਲਰਜੀ ਕਰਦੀ ਹੈ ਚੀਜ਼ ਆ ਤੇ ਮੈਂ ਕਿਉਂ ਲਵਾਂ, ਤੇਰਾ ਵੀ ਦਿਮਾਗ ਇਹ ਕੰਮ ਕਰਦਾ, ਤੂੰ ਕਵੇਂ ਕਿ ਚੱਲ ਠੀਕ ਆ ਵੀ ਮੈਂ ਬੋਰੀ ਤੇ ਜ਼ਰੂਰ ਖਰਚਾ ਕਰਨਾ, ਮੈਂ ਤੈਨੂੰ ਉਹ ਕਿਲੋ ਇੱਕ ਬਦਾਮਾਂ ਦੀਆਂ ਗਿਰੀਆਂ ਲਿਆ ਦਿੰਦੀ ਹਾਂ। ਜੇਕਰ ਕਿਸਾਨ ਨਹੀਂ ਚਾਹੁੰਦੇ ਕਿ ਸਾਡੀ ਆਮਦਨ ਵਧੇ, ਤਾਂ ਮਾਮੇ ਤੁਸੀਂ ਉਹਨਾਂ ਦੇ ਜੇਬਾਂ ਦੇ ਵਿੱਚ ਨੋਟ ਕਿਉਂ ਤੁਰਨ ਨੂੰ ਫਿਰਦੇ ਹੋ। ਉਧਰ ਸੰਸਦ ਦੇ ਵਿੱਚ ਤੁਹਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਤੇ ਕਹਿ ਹੀ ਦਿੱਤਾ ਕਿ ਜੋ ਮਰਜ਼ੀ ਹੋ ਜਾਵੇ ਅਸੀਂ ਇਹਨਾਂ ਕਾਨੂੰਨਾਂ ਨੂੰ ਕਿਸੇ ਵੀ ਕੀਮਤ ਤੇ ਰੱਦ ਨਹੀਂ ਕਰਨਾ। ਜਦਕਿ ਰਕੇਸ਼ ਟਿਕੈਤ ਹੋਰਾਂ ਨੇ ਇਹ ਵੀ ਗੱਲ ਕਹੀ ਹੈ ਕਿ 2 ਅਕਤੂਬਰ ਤੱਕ, ਆਉਣ ਵਾਲੀ 2 ਅਕਤੂਬਰ ਤੱਕ, ਯਾਨੀ ਅਸੀਂ ਠੰਡ ਗਰਮੀ ਬਰਸਾਤ ਹਰ ਸੀਜ਼ਨ ਇੱਥੇ ਕੱਟਾਂਗੇ। ਬਿਲਕੁਲ ਜੀ, 2 ਸੀਜ਼ਨ ਹੋ ਜਾਣੇ ਆ, ਕਿਉਂਕਿ ਸਰਦੀ ਦਾ ਸੀਜ਼ਨ ਜਿਹੜਾ ਉਹ ਲਗਭਗ ਹੁਣ ਗੁਜ਼ਰਦਾ ਜਾ ਰਿਹਾ, ਉਸ ਤੋਂ ਬਾਅਦ ਫਿਰ ਗਰਮੀ ਦਾ ਸੀਜ਼ਨ ਸ਼ੁਰੂ ਹੋ ਜਾਣਾ, ਗਰਮੀ ਆਉਣੀ ਪਰ ਗਰਮੀ ਤਪਦੀਆਂ ਸੜਕਾਂ ਹੈ, ਔਰ ਦੇਖੋ ਜਿਹੜੀਆਂ ਪੋ ਮਾਘ ਦੀਆਂ ਠੰਡਾਂ ਆ ਉਹ ਹੰਢਾ ਲਈਆਂ ਪਿੰਡੇ ਦੇ ਉੱਪਰ, ਹੁਣ ਜਿਹੜੀਆਂ ਜੇਠ ਹਾੜ ਦੀਆਂ ਧੁੱਪਾਂ ਆ ਉਹਨਾਂ ਨੂੰ ਹੰਢਾਉਣ ਦੇ ਲਈ ਕਿਸਾਨ ਜਿਹੜੇ ਤਿਆਰ ਬਰ ਤਿਆਰ ਨੇ। ਕਾਰਨ ਇੱਥੇ ਇਹ ਸਮਝਣਾ ਚਾਹੀਦਾ ਸਰਕਾਰ ਨੂੰ ਕਿ ਅਸੀਂ ਆਪਣੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਨਾ ਕਰੀਏ, ਵਿੱਚ ਵਿਚਾਲੇ ਕੋਈ ਗੱਲ ਦਾ ਜਿਹੜਾ ਰਸਤਾ ਆ ਉਹ ਲੱਭ ਲਈਏ ਤੇ ਉਸ ਗੱਲਬਾਤ ਦੇ ਨਾਲ ਹੀ ਗੱਲਬਾਤ ਨੂੰ ਹੱਲ ਕਰੀਏ, ਕਿਉਂਕਿ ਇਹ ਮਸਲੇ ਨਹੀਂ ਰਹਿੰਦੇ ਜੇਕਰ ਸੁਲਝਾਉਣ ਦੀ ਗੱਲ ਕਰੀਏ। ਹਰ ਮਸਲੇ ਦਾ ਹੱਲ ਹੁੰਦਾ ਜੇਕਰ ਬੰਦਿਆਂ ਵਾਂਗੂ ਹੱਲ ਕਰੀਏ। ਚੰਗਾ ਲੀਡਰ ਉਹ ਹੁੰਦਾ ਹੈ ਜਿਹੜਾ ਜਨਤਾ ਨੂੰ ਸਹੀ ਰਾਏ ਪਾਉਂਦਾ, ਪਰ ਇਹ ਲੀਡਰ ਉਹ ਨੇ ਜਿਨ੍ਹਾਂ ਨੇ ਆਪਣੀ ਮਰਜ਼ੀ ਵਾਲੇ ਕਾਨੂੰਨ ਲਾਗੂ ਵੀ ਕਰਨੇ ਆ, ਆਪਣੀ ਮਰਜ਼ੀ ਵਾਲੇ ਜਿਹੜੇ ਨਹੀਂ ਚੰਗੇ ਲੱਗਦੇ ਉਹਨਾਂ ਨੂੰ ਚੱਕ ਕੇ ਕਾਂਟਾ ਮਾਰ ਕੇ ਹਟਾ ਵੀ ਦੇਣਾ। ਬਿਲਕੁਲ, ਪਰ ਟਸ ਤੋਂ ਮਸ ਨਹੀਂ ਹੋਣਾ ਵੀ ਠੀਕ ਹੈ ਤੁਸੀਂ ਆਪਣੀ ਮਰਜ਼ੀ ਦੇ ਕਈ ਕਾਨੂੰਨ ਸੰਵਿਧਾਨ ਦੇ ਵਿੱਚੋਂ ਆਊਟ ਕਰ ਦਿੱਤੇ, ਕਈ ਕਾਨੂੰਨ ਤੁਸੀਂ ਲੈ ਵੀ ਆਉਂਦੇ, ਜਿਹੜੇ ਲਿਆਂਦੇ ਨੇ ਜੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਏਡਾ ਕਿਹੜਾ ਭਾਰ ਟੁੱਟ ਜੂਗਾ, ਜਿਹੜੇ ਪੁਰਾਣੇ ਤੋਂ ਪੁਰਾਣੇ ਬਣੇ ਤੁਸੀਂ ਕਾਨੂੰਨ ਉਹਨਾਂ ਨੂੰ ਖਤਮ ਕਰ ਸਕਦੇ ਹੋ, ਨਵੇਂ ਦੀ ਤੇ ਗੱਲ ਹੀ ਕੋਈ ਨਹੀਂ। ਬਿਲਕੁਲ ਜੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੋਚ ਵਿਚਾਰਾਂ ਕਰਨੀਆਂ ਪੈਣਗੀਆਂ ਸਰਕਾਰਾਂ ਨੂੰ, ਹੁਣ ਕੋਈ ਵੀ ਕਾਨੂੰਨ ਅੱਗੇ ਤੋਂ ਬਣਾਉਣਾ ਹੋਵੇ ਵੀ ਜਿਸ ਵੀ ਫੀਲਡ ਦੇ ਵਿੱਚ ਜਿਹੜੇ ਵੀ ਕਾਨੂੰਨ ਤੁਸੀਂ ਸਥਾਪਿਤ ਕਰਨਾ ਚਾਹੁੰਦੇ ਹੋ ਪਹਿਲਾਂ ਸੰਬੰਧਿਤ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਰਾਏ ਸ਼ੁਮਾਰੀ ਕਰਕੇ ਫੇਰ ਹੀ ਇਹ ਕੰਮ ਕਰਨੇ ਚਾਹੀਦੇ ਆ। ਤੁਹਾਡੀ ਮਰਜ਼ੀ ਹੁਣ ਲੋਕਾਂ ਨੇ ਮੰਨਣੀ ਨਹੀਂ, ਜੋ ਮਰਜ਼ੀ ਕਰਦੇ ਫਿਰੋ, ਪਰ ਗੱਲ ਇਹ ਹੈ ਕਿ ਬੇਸ਼ੱਕ ਪ੍ਰਧਾਨ ਮੰਤਰੀ ਹੁਣਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਇਹ ਕਾਨੂੰਨ ਜਿਹੜੇ ਆ ਵਾਪਸ ਨਹੀਂ ਕਰਨੇ, ਜੋ ਸੋਧਾਂ ਤੁਸੀਂ
ਕਰਵਾਉਣੀਆਂ ਕਰਵਾ ਲਓ ਤੇ ਉੱਥੇ ਦੀ ਉੱਥੇ ਗੱਲ ਖੜੀ ਹੈ ਜੀ, ਗੱਲ ਅੱਗੇ ਤੁਰੀ ਨੀ। ਇੱਕ ਫੋਨ ਦੀ ਦੂਰੀ ਜਿਹੜੀ ਆ ਉਹ ਹੋਰ ਵੀ ਵੱਡੀ ਹੁੰਦੀ ਜਾ ਰਹੀ ਹੈ, ਮੀਲਾਂ ਦੀ ਦੂਰੀ ਬਣਦੀ ਜਾ ਰਹੀ ਹੈ। ਖੈਰ ਦੇਖਦੇ ਹਾਂ ਦੂਰੀਆਂ ਕਦੋਂ ਨਜ਼ਦੀਕੀਆਂ ਦੇ ਵਿੱਚ ਬਦਲਦੀਆਂ ਨੇ। ਦੂਰੀਆਂ ਜਦੋਂ ਨਜ਼ਦੀਕੀਆਂ ਦੇ ਵਿੱਚ ਬਦਲਣਗੀਆਂ ਉਦੋਂ ਬਦਲਣਗੀਆਂ, ਲੇਕਿਨ ਦੂਰੀਆਂ ਦਿਲਾਂ ਦੇ ਵਿੱਚ ਪੈਦਾ ਕੀਤੀਆਂ ਜਾ ਰਹੀਆਂ ਨੇ। ਇੱਕ ਦੇਸ਼ ਦੇ ਵਿੱਚ ਹੀ ਕਈ ਦੇਸ਼ ਖੜੇ ਕੀਤੇ ਜਾ ਰਹੇ ਨੇ। ਜੇ ਕੋਈ ਬੰਦਾ ਆਪਣੇ ਹੱਕ ਦੀ ਗੱਲ ਕਰਦਾ ਹੈ ਤਾਂ ਉਹਨੂੰ ਝੱਟ ਤੋਂ ਟੈਗ ਲਾ ਦਿੱਤਾ ਜਾਂਦਾ ਹੈ ਵੀ ਤੂੰ ਇੰਡੀਅਨ ਹੈ, ਜਾਂ ਤੂੰ ਖਾਲਿਸਤਾਨੀ ਹੈ, ਜਾਂ ਤੂੰ ਪਾਕਿਸਤਾਨੀ ਹੈ, ਜਾਂ ਤੂੰ ਚਾਈਨਾ ਦਾ ਬੰਦਾ ਹੈ, ਤੂੰ ਇੰਡੀਅਨ ਹੋ ਹੀ ਨਹੀਂ ਸਕਦਾ, ਬਸ ਆਪਣੇ ਹੱਕ ਦੀ ਗੱਲ ਨਹੀਂ ਕਰਨੀ। ਬਿਲਕੁਲ ਜੀ, ਸੋ ਇਸੇ ਕਰਕੇ ਬਹੁਤ ਸਾਰੀਆਂ ਗੱਲਾਂ ਸੋਚਣੀਆਂ ਵਿਚਾਰਨੀਆਂ ਪੈਂਦੀਆਂ ਔਰ ਸਰਕਾਰ ਨੂੰ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਜਿਹੜੀ ਕਹਿੰਦੇ ਨੇ ਕਿ ਮਾਂ ਕਿਸੇ ਲਈ ਬਾਦੀ ਕਿਸੇ ਲਈ ਸਵਾਦੀ, ਤੇ ਹੋ ਸਕਦਾ ਇਹ ਮਾਂ ਜਿਹੜੇ ਆ ਇਹ ਕਾਰਪੋਰੇਟ ਘਰਾਣਿਆਂ ਦੇ ਲਈ ਜ਼ਿਆਦਾ ਸਵਾਦੀ ਹੋਣ, ਰਾਇਸ਼ਮਾਰੀ ਹੋਈ ਤਾਂ ਉਹਨਾਂ ਦੇ ਨਾਲ, ਤੇ ਕਿਸਾਨਾਂ ਦੇ ਲਈ ਇਹ ਬਾਦੀ ਆ, ਤੇ ਤੁਹਾਨੂੰ ਪਤਾ ਕਿ ਬਾਏ ਵਾਲੀ ਚੀਜ਼ ਖਾ ਕੇ ਫਿਰ ਗੋਡੇ ਮੋਢੇ ਰਹਿ ਜਾਂਦੇ ਆ, ਸੋ ਇਸ ਕਰਕੇ ਕਿਸਾਨ ਹੁਣ ਇਹਨੂੰ ਖਾਣਾ ਨਹੀਂ ਚਾਹੁੰਦੇ। ਸੋ ਇਸ ਕਰਕੇ ਭਾਈ ਸਰਕਾਰ ਨੂੰ ਸੋਚਣਾ ਵਿਚਾਰਨਾ ਜ਼ਰੂਰ ਪਏਗਾ। ਬਿਲਕੁਲ ਜੀ, ਔਰ ਅਸੀਂ ਵੀ ਇੱਕ ਸੋਚ ਵਿਚਾਰ ਤੁਹਾਡੇ ਸਾਰਿਆਂ ਦੇ ਲਈ ਛੱਡ ਕੇ ਜਾ ਰਹੇ ਹਾਂ, ਤੇ ਨਾਲ ਦੀ ਨਾਲ ਇੱਕ ਜਨਹਿਤ ਦੇ ਵਿੱਚ ਆਪਾਂ ਜਾਰੀ ਵੀ ਕਰਨਾ ਚਾਹੁੰਦੇ ਹਾਂ ਇੱਕ ਸੂਚਨਾ ਕਿ ਰਿਹਾਨਾ ਦਾ ਸੰਬੰਧ ਪੰਜਾਬ ਦੇ ਰਿਹਾਨਾ ਜੱਟਾਂ ਦੇ ਨਾਲ ਹੈ ਨੀਗਾ। ਐਵੇਂ ਨਾ ਕਿ ਜਿਵੇਂ ਸਾਡੀ ਕੁੜੀ ਆ ਸਾਡੀ ਕੁੜੀ ਆ, ਪਰ ਖੈਰ ਬਈ ਕੁੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਹੈ ਜੀ, ਤੇ ਉਹ ਵੀ ਸਾਡੀ ਆ। ਸੋ ਇਸ ਕਰਕੇ ਤੁਸੀਂ ਸਾਰੇ ਜਾਣੇ ਸਾਡੇ ਹੋ ਤੇ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ ਤੇ ਮੈਨੂੰ ਰਮਨੀਕ ਨੂੰ, ਤੇ ਸੁਣਦੇ ਰਹੋ ਜੀ ਆਪਣੇ ਦਿਲ ਦੀ ਆਵਾਜ਼ ਪੰਜਾਬੀਆਂ ਦਾ ਮਾਣ, ਪੰਜਾਬੀ ਰੇਡੀਓ USA। ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫਤੇ ਦੇ 7 ਦਿਨ ਸੁਣਦੇ ਰਹੋ ਆਪਣਾ ਮਾਨਯੋਗ ਤੇ ਮਨ ਪਾਉਂਦਾ ਰੇਡੀਓ, ਪੰਜਾਬੀ ਰੇਡੀਓ USA।